ਜਿੰਨੀ ਗਰਮੀ ਜਿਵੇਂ ਜਿਵੇਂ ਵੱਧਦੀ ਗਈ ਹੈ ਨਾ, ਉਵੇਂ ਉਵੇਂ ਦੀ ਪ੍ਰਵਾਜ਼ ਵੱਧਦੀ ਗਈ ਹੈ। ਇਸ ਕਬੂਤਰ ਦੇ ਵਿੱਚ ਸਿਰਫ ਇਹ ਕੁਆਲਿਟੀ ਹੈ। ਦੂਸਰੀ ਇੱਕ ਗੱਲ ਹੋਰ ਹੈ ਇਸ ਕਬੂਤਰ ਦੀ ਕਿ ਇਹ ਮਾਦੀ ਨਾਲ ਜੋੜ ਨਹੀਂ ਕਰਦਾ। ਅਗਰ ਜੋੜ ਕਰ ਲਵੇਗਾ ਤਾਂ ਫਿਰ ਉਹਦੇ ਪਿੱਛੇ ਜਿਵੇਂ ਕਬੂਤਰ ਦੂਜੇ ਨੱਸਦੇ ਨੇ, ਲੱਗੇ ਰਹਿੰਦੇ ਨੇ, ਅੱਗੇ ਪਿੱਛੇ ਆਂਡੇ ਲਵਾਉਂਦੇ ਨੇ ਜਲਦੀ ਜਲਦੀ, ਉਹ ਕੰਮ ਇਹਦੇ ਕੋਲ ਨਹੀਂ। ਕਿਉਂਕਿ ਇਹ ਸਾਡੇ ਕੋਲ 2 ਸਾਲ ਹੋ ਗਏ ਨੇ, 2 ਸਾਲਾਂ ਦੇ ਵਿੱਚ ਸਿਰਫ ਇਹਨਾਂ ਨੇ ਇੱਕ ਬੱਚਾ ਕੱਢਿਆ ਸੀ ਬਸ। ਹੁਣ ਫਿਰ ਇਹਦੇ ਨਾਲ ਕੋਈ ਮਾਦੀ ਜਿਹਦੀ ਲੱਭਦੀ ਨਹੀਂ, ਜਿਹੜੀ ਇਹਦੀ ਜੋੜ ਦੀ ਮਿਆਰ ਦੀ ਹੋਵੇ ਅਸੀਂ ਲਾਈਏ। ਹੁਣ ਇਹਦੇ ਨਾਲ ਮਾਦੀ ਲੱਭੀ ਇੱਕ ਲਾਈਏ, ਲੇਕਿਨ ਉਹ ਮਾਦੀ ਤੋਂ ਕੁਝ ਪੁਆਇੰਟ ਘੱਟ ਹੈ, ਤਕਰੀਬਨ ਕੋਈ 20-10